जो अंधले हाथ टोहनी हर नाम हमारे राम नाम हर टेक है निस्दौत सवारे। गुरु प्यारेओ मेरा सतगुर नानक चैनल सब्सक्राइब कर लियो ते वीडियो नू शेयर करियो लाइक ते कमेंट भी जरूर करियो संगत जी ते कुछ बेनतियां मैं सांझिया करनियां ने गुरमुखो इस समय भुल के भी पाठ ना करो सारा खानदान खत्म हो जाएगा एक गलती सुधार लियो इस मेरी बेनती नू ध्यान नाल सुनियो ते गुरमुखो अधूरी जानकारी दे मालक ना बनियो फिर बेनती करदे आ पूरी गल नू समझियो केवल ते केवल एहो गल सुन के इहदे ते ना विद्वानगी घोटियो पूरी गल नू सुनियो फतेह बुलाओ आपां आरंभता करिए जी आखो वाहिगुरु जी का खालसा वाहिगुरु जी की फतेह। गुरमुखो मनुख दी अज हालत एहो जी है अद्धी गल नू सुन के ना अनुमान लगा लैंदा है अद्धी गल नू सुन के उसे ते विचारां शुरू कर दिंदा है उसे ते छड्ड दिंदा है भी बस इन्नी कु गल है बाकी अपनी समझदारी नाल ही चल पैंदा है ये हालात ने। मेरे सतगुरु कहिंदे ने ज्यों अंधले हथ टोहनी हर नाम हमारे जिमें किसी अन्ने मनुख दे जिहड़ा नेत्रां तो हीणा होवे उहदे हथ विच डंगोरी हुंदी है ना चीज़ नू टोहण दे लई पातशाह कहिंदे ने जिस नाल ओह टोह टोह के ओह राह खेड़ा राह लभदा है इस तरह जीव पास परमात्मा दा नाम ही है जो सानू सही जीवन दा राह विखाउंदा है पर गुरमुखो अज मनुख ना फिर भी गलती करदा है अंधले मनुख कोल इक छड़ी है जिहनू टोके ओह राह वेखदा है कि रस्ते विच कोई चीज तां नहीं पई मैं अड़क के तां नहीं डिग जावांगा पर गुरमुखो उहदे कोल छड़ी है छड़ी दा सहारा लैके जा रहा है उहनू छड़ी ते भरोसा मनुख कोले गुरु दा नाम होवे रब दे प्यारियां कोले गुरु दा नाम ही छड़ी हुंदा है उही राह दिखाउंदा है ते ओह उसे राह ते चलदे ने। पातशाह कहिंदे राम नाम हर टेक है निस्दौत सवार है परमात्मा दा नाम एक ऐसा सहारा है जो जीवन रात आत्मिक अग्ञानता लई सवेर दा चानण बणदा है हर वेले साडी सहायता करदा है प्यारियो पर मैं बेनती करनी चाहना पर गुरमुखो अज ये हालात चेंज हो गए अज मनुखां ने ना अपनियां ही घाड़तां कढ़नियां अपनियां घाड़तां किवें कढ़ लईआं कोई कहिंदा गुरबाणी दा पाठ करो कोई कहिंदा ना करो कोई कहिंदा गुरबाणी दा पाठ इस समय करो कोई कहिंदा गुरबाणी दा पाठ उस समय करो कोई कहिंदा इस समय करन नाल फल मिलदा कोई कहिंदा उस समय ना करियो फल नहीं मिलदा इदां दी कंडीशनां सुणन नूं मिलदियां ने। पर गुरमुखो गुरबाणी तां इक इहो जी चीज़ है जिन्हों जिस वेले भी बैठ के याद करोगे ना परमात्मा की सिफत करन दा जरिया है शब्द के राही आपां उहदी सिफत कर सकते हैं अकाल पुरख नाल सुरत जोड़न दे लई शब्द का सहारा लेना है परचा शब्द का दीदार खालसे का पढ़ते हैं ना आप पूजा अकाल की अकाल पुरख की पूजा होंदी है जी शब्द नूं पढ़ के दीदार खालसे का करना है खालसे तो भाव जिहड़ा शुद्ध होवे ते गुरबाणी तो शुद्ध गुरु तो शुद्ध कुछ होर नहीं हो सकता गुरु दे शब्द विचों ही गुरु का दीदारा होंदा जो प्रभ को मिल बोच है खोज शब्द मैं लेहे आप रोज़ पढ़ते हैं गुरबाणी विचों जे रब नू मिलना तो इस शब्द के विचों ही खोजो जे परमात्मा नू मिलना तो इस शब्द के विचों ही खोजो गुरमुखो इस शब्द के विचों खोजिया ही रब मिलता है इस परमात्मा नू पाउणा है ना तो शब्द नू खोजो शब्द नू पढ़ियो प्यारियो इस शब्द नू खोजिया ही प्राप्त होंदी है रब की छवि ते इदों बाद जे आप गल करिए कुछ भी नहीं है। गुरमुखो एक बेनती करनी चाहना मैं कि इस समय भुल के भी पाठ ना करियो कई बार कंडीशनां ने कि दिन चढ़े पाठ ना करियो जी शामां दा जिहड़ा पाठ है ना रहराज साहिब दा ओह रात नूं ना करियो गुरमुखो ये
ਬਹੁਤੀਆਂ ਕੰਡੀਸ਼ਨਾਂ ਨੇ, ਪਰ ਰੱਬ ਨਾਲ ਜਿਹੜਾ ਪਿਆਰ ਹੈ ਨਾ ਉਹ ਵਿਦਆਊਟ ਕੰਡੀਸ਼ਨ ਹੋਵੇ ਤਾਂ ਚੰਗਾ ਰਹਿੰਦਾ। ਜੇ ਕੰਡੀਸ਼ਨ ਲਾ ਕੇ ਪਿਆਰ ਕੀਤਾ ਜਾਵੇ ਫਿਰ ਉਹ ਗੱਲ ਨਹੀਂ ਬਣਦੀ। ਕੰਡੀਸ਼ਨ ਲਾ ਕੇ ਜੇ ਪਿਆਰ ਕੀਤਾ ਜਾਵੇ ਨਾ ਫਿਰ ਉਹ ਗੱਲ ਨਹੀਂ ਬਣਦੀ, ਉਹ ਪਿਆਰ ਦਾ ਰਸਾ ਨਹੀਂ ਰਹਿੰਦਾ, ਉਹ ਪਿਆਰ ਦੀ ਗੱਲਬਾਤ ਨਹੀਂ ਰਹਿੰਦੀ, ਉਹ ਮੁਹੱਬਤ ਦੀ ਗੱਲ ਨਹੀਂ ਰਹਿੰਦੀ ਗੁਰਮੁਖੋ। ਇਸ ਕਰਕੇ ਵਿਦਆਊਟ ਕੰਡੀਸ਼ਨ ਚੱਲਣਾ ਹੈ ਆਪਾਂ, ਵਿਦਆਊਟ ਕੰਡੀਸ਼ਨ, ਜਿਸ ਦੇ ਵਿੱਚ ਕੋਈ ਕੰਡੀਸ਼ਨ ਨਾ ਹੋਵੇ, ਜਿਸ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕੰਡੀਸ਼ਨ ਲਾਗੂ ਹੀ ਨਾ ਹੋਵੇ ਗੁਰਮੁਖੋ, ਇੱਦਾਂ ਦਾ ਬਣ ਕੇ ਚੱਲਣਾ ਹੈ। ਇੱਕ ਬੇਨਤੀ ਕਰਨੀ ਹੈ, ਗੁਰਬਾਣੀ ਦਾ ਪਾਠ ਜਦੋਂ ਵੀ ਕਰੋਗੇ ਨਾ ਉਦੋਂ ਹੀ ਆਨੰਦ ਦਏਗਾ, ਉਹਦਾ ਫਲ ਵੀ ਮਿਲੇਗਾ। ਇਹ ਨਾ ਸੋਚਿਓ ਮੈਂ ਇਸ ਵਕਤ ਕੀਤਾ ਮੈਨੂੰ ਫਲ ਨਹੀਂ ਮਿਲਿਆ, ਇਸ ਵਕਤ ਕਰਾਂਗਾ ਮੈਨੂੰ ਫਲ ਨਹੀਂ ਮਿਲੇਗਾ, ਨਹੀਂ ਨਹੀਂ ਮਿਲੇਗਾ ਜ਼ਰੂਰ, ਜਦੋਂ ਮਰਜ਼ੀ ਕਰਿਓ, ਜਦੋਂ ਮਰਜ਼ੀ ਬੈਠਿਓ ਪਿਆਰਿਓ, ਉਸੇ ਵਕਤ ਫਲ ਮਿਲੇਗਾ। ਮੇਰੇ ਸਤਿਗੁਰੂ ਦੀ ਗੁਰਬਾਣੀ ਨੂੰ ਪੜ੍ਹਿਆ ਕਰੋ, ਕਈ ਵਾਰ ਬੇਨਤੀ ਕੀਤੀ ਹੈ ਜਦੋਂ ਵੀ ਪੜ੍ਹੋਗੇ। ਦੇਖੋ ਵੈਸੇ ਤਾਂ ਗੁਰਬਾਣੀ ਦਾ ਪਾਠ ਅੰਮ੍ਰਿਤ ਵੇਲੇ ਕਰਨਾ ਚਾਹੀਦਾ ਹੈ, ਆਪਣੇ ਆਪ ਨੂੰ ਕਸ਼ਟ ਦਿਓ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਗੁਰਮੁਖੋ ਆਪਣਾ ਆਪਾ ਮਾਰਨਾ, ਆਪਣੇ ਆਪ ਦੀ ਮਤ ਨੂੰ ਛੱਡ ਕੇ ਅੰਮ੍ਰਿਤ ਵੇਲੇ ਉੱਠ ਕੇ ਜੇ ਗੁਰਬਾਣੀ ਦਾ ਪਾਠ ਕਰਾਂਗੇ ਚੰਗਾ ਹੈ, ਵਧੀਆ ਹੈ। ਕਈ ਵਾਰੀ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ, ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਕੋਈ ਸਰੀਰ ਦੀ ਢਿੱਲ ਮੱਠ ਹੈ, ਰਾਤ ਨੂੰ ਲੇਟ ਪਏ, ਕੋਈ ਕੰਮ ਸੀ ਜ਼ਰੂਰੀ, ਕੋਈ ਗੱਲ ਨਹੀਂ, ਜਾਂ ਅੰਮ੍ਰਿਤ ਵੇਲੇ ਉੱਠ ਕੇ ਕੋਈ ਜ਼ਰੂਰੀ ਕੰਮ ਕਰਨਾ ਪੈ ਗਿਆ, ਨਿਤਨੇਮ ਰਹਿ ਗਿਆ, ਦਿਨ 'ਚ ਕਰ ਲਓ। ਦਿਨ 'ਚ ਨਹੀਂ ਸਮਾਂ ਲੱਗਦਾ ਤਾਂ ਸਤਿਗੁਰੂ ਨੂੰ ਅਰਦਾਸ ਬੇਨਤੀ ਕਰੋ, ਪਾਤਸ਼ਾਹ ਅੱਜ ਤਾਂ ਮੇਰੇ ਤੋਂ ਨਿਤਨੇਮ ਰਹਿ ਗਿਆ, ਪਾਤਸ਼ਾਹ ਕਿਰਪਾ ਕਰਿਓ, ਅੱਗੇ ਤੋਂ ਮੇਰੇ 'ਤੇ ਰਹਿਮਤ ਕਰਿਓ, ਮੇਰੇ ਤੋਂ ਗੁਰਬਾਣੀ ਦਾ ਨਿਤਨੇਮ ਨਾ ਛੁੱਟੇ ਕਰਿਓ। ਕਈ ਵਾਰੀ ਇੱਦਾਂ ਹੁੰਦਾ ਵੀ ਪਿਛਲਾ ਨਿਤਨੇਮ ਕਰਨ ਦੇ ਚੱਕਰ ਦੇ ਵਿੱਚ ਅਸੀਂ ਅਗਲਾ ਸਮਾਂ ਗਵਾ ਬੈਠਦੇ ਹਾਂ, ਜਿਹੜਾ ਹੋ ਗਿਆ ਸਹੀ, ਜਿਹੜਾ ਨਹੀਂ ਹੋ ਗਿਆ ਨਾ, ਗੁਰੂ ਨੂੰ ਅਰਦਾਸ ਬੇਨਤੀ ਕਰੋ, ਰੋਜ਼ ਸੰਭਾਲੋ ਸਮਾਂ। ਗੁਰਮੁਖੋ ਦਿਨ 'ਚ ਕਰ ਲਓ, ਸ਼ਾਮਾਂ ਦਾ ਨਿਤਨੇਮ ਹੈ, ਰਹਿਰਾਸ ਸਾਹਿਬ ਦਾ ਪਾਠ ਹੈ ਪਿਆਰਿਓ, ਸ਼ਾਮਾਂ ਨੂੰ ਨਹੀਂ ਹੋ ਸਕਿਆ, ਜਦੋਂ ਸੂਰਜ ਢਲਦਾ ਉਦੋਂ ਨਹੀਂ ਹੋ ਸਕਿਆ, ਰਾਤ ਨੂੰ ਕਰ ਲਓ, ਜਦੋਂ ਤੁਹਾਡਾ ਦਿਲ ਕਰੇ, ਮਨ ਕਰੇ, ਸਮਾਂ ਲੱਗੇ ਉਦੋਂ ਕਰ ਲਓ। ਵੈਸੇ ਤਾਂ ਸ਼ਾਮ ਨੂੰ ਕਰੋ ਜਦੋਂ ਸੂਰਜ ਢਲਦਾ, ਚਲੋ ਜੇ ਉਦੋਂ ਸਮਾਂ ਨਹੀਂ ਲੱਗਿਆ ਪਿਆਰਿਓ ਤਾਂ ਰਾਤ ਨੂੰ ਕਰ ਲਓ, ਬੈਠ ਕੇ 8 ਵਜੇ ਕਰ ਲਓ, 9 ਵਜੇ ਕਰ ਲਓ, 10 ਵਜੇ ਕਰ ਲਓ, ਜਦੋਂ ਸਮਾਂ ਲੱਗਦਾ ਉਦੋਂ ਕਰ ਲਓ, ਪਰ ਵਹਿਮ ਵਿੱਚ ਨਾ ਪਿਓ। ਵਹਿਮ ਵਿੱਚ ਪੈ ਗਏ ਫਿਰ ਗੱਲ ਮੁਸ਼ਕਲ ਹੋ ਜਾਂਦੀ ਹੈ, ਵਹਿਮ ਵਿੱਚ ਪੈ ਗਏ ਫਿਰ ਗੱਲ ਨਹੀਂ ਬਣਦੀ ਗੁਰਮੁਖੋ, ਫਿਰ ਰੱਬ ਨਾਲ ਜਿਹੜਾ ਪਿਆਰ ਹੈ ਨਾ ਉਹ ਅਧੂਰਾ ਰਹਿ ਜਾਂਦਾ। ਕੰਡੀਸ਼ਨ ਹੈ ਨਾ ਲਾਇਓ, ਕਿ ਆਪਾਂ ਜਾਣਾ ਨਾ ਰੱਬ ਦੇ ਮਾਰਗ 'ਤੇ, ਪਾਤਸ਼ਾਹ ਦੇ ਮਾਰਗ 'ਤੇ ਜਾਣਾ। ਰਾਮ ਨਾਮ ਹਰ ਟੇਕ ਹੈ ਨਿਸ ਦੌਤ ਸਵਾਰੈ, ਪਰਮਾਤਮਾ ਦਾ ਨਾਮ ਇੱਕ ਐਸਾ ਸਹਾਰਾ ਹੈ ਨਾ ਜੋ ਜੀਵਨ ਬਦਲ ਸਕਦਾ। ਆਤਮਿਕ ਅਗਿਆਨਤਾ ਲਈ ਗੁਰਮੁਖੋ ਰੱਬ ਦਾ ਨਾਮ ਜਿਹੜਾ ਨਾ ਲੈਣਾ ਜ਼ਰੂਰੀ ਹੈ, ਸ਼ਬਦ ਨਾਲ ਜੁੜਨਾ ਜ਼ਰੂਰੀ ਹੈ ਪਿਆਰਿਓ। ਸਵੇਰ ਦਾ ਚਾਨਣ ਬਣਦਾ, ਹਰ ਵੇਲੇ ਸਾਡੀ ਸਹਾਇਤਾ ਕਰਦਾ, ਜਿਵੇਂ ਸਵੇਰੇ ਸੂਰਜ ਚੜ੍ਹਿਆ ਚਾਨਣ ਹੋ ਜਾਂਦਾ, ਹਨੇਰਾ ਦੂਰ ਹੋ ਜਾਂਦਾ, ਇਸੇ ਤਰ੍ਹਾਂ ਸ਼ਬਦ ਨੂੰ ਪੜ੍ਹਿਆ, ਜੇ ਸ਼ਬਦ ਦਾ ਚਾਨਣਾ ਸਾਡੇ ਅੰਦਰ ਪੈ ਗਿਆ, ਮਨ ਵਿੱਚ ਖਿਲਰ ਗਿਆ ਪਿਆਰਿਓ, ਸ਼ਬਦ ਦਾ ਪ੍ਰਕਾਸ਼ ਅੰਦਰ ਹੋ ਗਿਆ, ਇਸੇ ਤਰ੍ਹਾਂ ਵਿਕਾਰਾਂ ਦਾ ਹਨੇਰਾ ਵੀ ਨੱਸ ਜਾਏਗਾ, ਅੰਦਰੋਂ ਵਿਕਾਰ ਵੀ ਖਤਮ ਹੋ ਜਾਣਗੇ। ਇਹ ਗੱਲ ਨੂੰ ਯਾਦ ਰੱਖਿਓ, ਕਦੇ ਨਾ ਭੁੱਲਿਓ ਕਿ ਅਸੀਂ ਗੁਰਬਾਣੀ ਦਾ ਪਾਠ ਕਰਨਾ ਨਹੀਂ ਕਰਨਾ, ਇਹ ਕਰਨਾ ਉਹ, ਆਪਾਂ ਯਾਦ ਰੱਖਣਾ ਵੀ ਗੁਰਬਾਣੀ ਦਾ ਨਿਤਨੇਮ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ ਪਿਆਰਿਓ। ਇਸ ਸਮੇਂ ਨਹੀਂ ਕਰਨਾ ਜੀ, ਉਸ ਸਮੇਂ ਨਹੀਂ ਕਰਨਾ ਜੀ, ਖਾਨਦਾਨ ਖਤਮ ਹੋ ਜਾਏਗਾ, ਬੜਾ ਡਰਾਇਆ ਜਾਂਦਾ। ਪਰ ਗੁਰਮੁਖੋ ਤੁਸੀਂ ਆਪਣੀ ਚਾਲ ਚੱਲੋ, ਜਿਵੇਂ ਤੁਹਾਨੂੰ ਬੇਨਤੀ ਕੀਤੀ ਹੈ ਨਾ, ਇੱਦਾਂ ਗੁਰਬਾਣੀ ਦੇ ਪਾਠ ਕਰੋ, ਨਿਤਨੇਮ ਕਰੋ, ਸਤਿਗੁਰੂ ਮੇਰਾ ਕਰਨ, ਸਤਿਗੁਰੂ ਕਿਰਪਾ ਕਰਨ ਸਾਡੇ 'ਤੇ ਪਿਆਰਿਓ, ਅਤੇ ਗੁਰਬਾਣੀ ਦੇ ਨਿਤਨੇਮ ਨਾਲ ਜੁੜੇ ਰਹੀਏ, ਸਤਿਗੁਰੂ ਦੀ ਬਾਣੀ ਨਾਲ ਜੁੜੇ ਰਹੀਏ, ਸ਼ਬਦ ਨਾਲ ਜੁੜੇ ਰਹੀਏ। ਗੁਰਮੁਖੋ ਮੈਂ ਕਹਿੰਦਾ ਸਾਡੀ ਵੀ ਚੜ੍ਹਦੀ ਕਲਾ ਅਤੇ ਸਾਡੇ ਜੀਵਨ ਦੀ ਵੀ ਚੜ੍ਹਦੀ ਕਲਾ, ਗੁਰਮੁਖੋ ਘਰ ਪਰਿਵਾਰ ਅਤੇ ਬਾਕੀ ਮੈਂਬਰਾਂ ਦੀ ਵੀ ਚੜ੍ਹਦੀ ਕਲਾ ਹੋ ਜਾਏਗੀ ਪਿਆਰਿਓ। ਕਦੇ ਇਸ ਗੱਲ ਨੂੰ ਸਹਿਮਤ ਹੋ ਕੇ ਸੋਚ ਕੇ ਵੇਖਿਓ, ਕਰਕੇ ਵੇਖਿਓ। ਕਦੇ ਪਾਤਸ਼ਾਹ ਕਹਿੰਦੇ ਜਿਉਂ ਤੂੰ ਰੱਖ ਹੈ ਤਿਉਂ ਰਹਾ, ਹਰ ਨਾਮ ਆਧਾਰਾ। ਹੇ ਪਾਤਸ਼ਾਹ ਮੇਰੇ ਜੀਵਨ ਦਾ ਆਧਾਰ ਤੇਰਾ ਨਾਮ ਬਣ ਜਾਏ, ਜਿਉਂ ਤੂੰ ਰੱਖੇ ਉਵੇਂ ਹੀ ਮੈਂ ਰਹਿਣਾ ਕਰਾਂ, ਸਤਿਗੁਰੂ ਮੈਨੂੰ ਤੇਰੇ 'ਤੇ ਪ੍ਰਾਊਡ ਹੋਵੇ, ਮੇਰਾ ਇਹੋ ਜਿਹਾ ਨੇਚਰ ਬਣ ਜਾਏ। ਇਹੋ ਜਿਹੇ ਬਣੀਏ ਆਪਾਂ,
सतगुरु कृपा करन। इन्हां को बेनतियां प्रवान करनियां। वीडियो नू शेयर करियो, चैनल सबसक्राइब करके रखियो जी। आखो वाहिगुरु जी का खालसा, वाहिगुरु जी की फतेह।